प्यो ने अपनी धी दे लाज ली सब कुछ दाते लगा तो और प्यो हाथ हटी खड़ा है थोड़े सामने हाथ जोड़ रहे है कि मेरी धी दी लाज ली मदद कर दो। पैर भी नहीं जी पैर पहला ऑपरेशन भी करवाया थी ऑपरेशन का सैट नहीं बैठे जी हूँ डॉक्टर ने गल हुई डॉक्टर चंडीगढ़ डॉक्टर कहता भी तू इना खर्चा नहीं उठ सकता बच्ची का दो महीने के बच्चे तक करा सकता ऑपरेशन करवा लो नहीं फिर खर्चा इतने बदल के ਕਿੰਨੀ ਰਕਮ ਕਹਿ ਰਹੇ ਡਾਕਟਰਸ ਕਿੰਨੇ ਪੈਸੇ ਚਾਹੀਦੇ ਲੱਖ ਰੁਪਏ ਤੋਂ ਉੱਪਰ ਕਹਿ ਰਹੇ ਨੇ ਡਾਕਟਰ ਲੱਖ ਰੁਪਏ ਤੋਂ ਉੱਪਰ ਪਲਸਤਰ ਬੂਟਾ ਸਮੇਤ ਹਾਂਜੀ ਹਾਂਜੀ ਧੀ ਦਾ ਪਿਓ ਉਸ ਦੇ ਨਾਲ ਖੜਾ ਆਪਣੇ ਧੀ ਨੂੰ ਗਲਵਟਕੜੀ ਪਾ ਕੇ ਔਰ ਬੇਨਤੀ ਕਰ ਰਿਹਾ ਤੁਹਾਡੇ ਸਾਹਮਣੇ ਰਿਕੁਐਸਟ ਕਰੇ ਕਿ ਧੀ ਦੇ ਇਲਾਜ ਲਈ ਜਿੰਨੇ ਵੀ ਪੈਸੇ ਸੀ ਉਹ ਲਗਾ ਚੁੱਕਾ ਹੈ ਸਰਪੰਚ ਸਾਹਿਬ ਨੇ ਕੋਈ ਮਦਦ ਨਹੀਂ ਕੀਤੀ ਨਹੀਂ ਪਿੰਡ ਵਾਲੇ ਕੋਈ ਮਦਦ ਨਹੀਂ ਕੀਤੀ ਪਹਿਲਾਂ ਹੀ ਵੀਡੀਓ ਪਾ ਚੁੱਕੇ ਹਾਂ ਅਸੀਂ ਬਹੁਤ ਹੱਥ ਪੱਲੇ ਮਾਰ ਚੁੱਕੇ ਹਾਂ ਪਿੰਡ 'ਚ ਵੀ ਅਤੇ ਬਾਹਰ ਵੀ ਪਰ ਹਾਲੇ ਤਾਂ ਕੋਈ ਹੈਲਪ ਨਹੀਂ ਕਰੀ ਕਿਸੇ ਨੇ ਪਿਓ ਨੇ ਕਹਿੰਦੇ ਧੀ ਲਈ ਸਭ ਕੁਛ ਦਾਂ 'ਤੇ ਲਗਾ ਤਾ ਸਾਰੀ ਜਮ੍ਹਾਂ ਪੂੰਜੀ ਹਾਂਜੀ ਹਾਂਜੀ ਇੰਨੇ ਇਹਨਾਂ ਪੈਸੇ ਜਿਹਨੇ ਫੜ ਤੜ ਕੇ ਵੀ ਲਾਤੇ ਜੀ ਤੈਨੂੰ ਮਜ਼ਦੂਰੀ ਦਿਹਾੜੀ ਕਿਤੇ ਮਿਲ ਜਾਂਦੀ ਆ ਕਿਤੇ ਨਹੀਂ ਤੁਹਾਨੂੰ ਪਤਾ ਪਿੰਡਾਂ 'ਚ ਦਿਹਾੜੀਆਂ ਕਿਹੜੀਆਂ ਨੇ ਤਿੰਨ 350 ਨਾਲ ਕੀ ਹੁੰਦਾ ਜੀ ਆਪਣਾ ਘਰ ਵੀ ਨਹੀਂ ਚੱਲਦਾ ਅਤੇ ਬੱਚਾ ਇਲਾਜ ਕਿੱਥੋਂ ਕਰਵਾ ਦੂਗਾ ਬੱਚੇ ਦਾ ਜੀ ਭਾਵੁਕ ਹੁੰਦੇ ਹੋ ਕਈ ਵਾਰ ਧੀ ਨੂੰ ਵੇਖ ਕੇ ਸਾਰਾ ਕੁਛ ਕਰਦੇ ਹੋ ਦੇਖਦੇ ਦੇਖਣਾ ਪੈਂਦਾ ਜੀ ਕਰਨੀ टेलीपोस्ट पंजाबी देख रहे हो तुसी मैं हाँ जसनूर तवन असी बहुत खुशकिस्मत आ कि साढ़े कोल सब कुछ हैगा और अजिहा परमात्मा ने दिता है कि जिहड़े लोड़वंदा ने उन्हां दी मदद भी असी कर सकते हैं अक्सर अजिहियां कहानियां थोड़े तक लैके पहुँचते हैं अज अजिही कहानी है प्यो ने अपनी धी दे इलाज ली सब कुछ दाते लगाता और प्यो हाथ अड्डी खड़ा है थोड़े सामने हाथ जोड़ रहे है कि मेरी धी दे इलाज ली मदद कर दो जिन्नी जमा पूंजी से वो खर्च हो चुकी है हुण थोड़े साथ दी लोड़ है तो कहानी की है धी दी एक कुड़ी की उम्र है इसकी और आखिर परेशानी की है बीमारी की है गलबात करा देंदे आ की नाम है थोड़ा थोड़ी बेटी का की नाम है मेरा नाम कुलदीप सिंह जी बेटी का नाम रूथपाल कौर जी उम्र की है जी 3 साल दी जी और इनू प्रॉब्लम की है इहदे बाद पैर भी नहीं जी पैर पहला ऑपरेशन भी करवाया थी ऑपरेशन का सैट नहीं बैठे जी हूँ डॉक्टर ने गल हुई थी डॉक्टर चंडीगढ़ डॉक्टर कहता भी तू इना खर्चा नहीं उठ सकता बच्ची का भी दो महीने के बच्चे तक करा सकता ऑपरेशन करवा लो नहीं फिर खर्चा इतने बदन पे जी दो महीने तक डॉक्टर ने कहा ऑपरेशन होना जरूरी हाँ जरूरी है जी फिर खर्चा बदन पे भी है बाकी दीदी हड्डी पक रही धर्म पर दिन जी दी ये बचपन तो ही से गया जामनू थी बचपन थी कि मैं पता लग गया थोड़ा डॉक्टर्स नहीं दस्या सी बच्ची के जन्म तो बाद ही थोड़ा आप पता लग गया बाद च पता लग्या सानू जी जो बच्ची हो गई थी फिर अल्ट्रासाउंड के बिच भी है कि बच्ची के पैर बिंगे ने अल्ट्रासाउंड के फिर 7वां महीना लग रहा थी घर वाले जी फिर असं यदा कुछ कर नहीं सके थे जी कली कुड़ी है जी कली कुड़ी हाँ जी दिल ते बहुत औखा होंदा है प्योली धियां बहुत प्यारियां होंदियां हाँ जी कली धी है 3 साल इसकी उम्र है तुर नहीं सकती ना जी तुर नहीं सकती तुरदी है तुरता पैंदी डिग जांदी फिर जांदी तुरदी तुरदी जी हाँ जी डॉक्टर्स की कहंदे हुण डॉक्टर कहंदे ने भी इहदा इलाज होना जल्दी जां होना चाहिदा भी इहदा नहीं फिर हड्ड पक रहा शर्ती इलाज है ठीक हो जाएगी गारंटी हाँ जी गारंटी है जी किन्नी देर च तुर पेगी जे इलाज हो गया जे इलाज हो गया जे ऑपरेशन हो गया 2 महीने दे लगातार प्लास्टर लगणगे जी हफ्ते बाद प्लास्टर तो बाद इहदा फिर इहदे बाद बूट पैणगे जी जिहड़े बूट बणगे 5-6 हज़ार दे बूट पैणगे इहदे ਪਹਿਲਾਂ ਬੂਟਾਂ ਤੋਂ ਬਾਅਦ ਫਿਰ ਤਾਂ ਬੂਟ ਕੱਢ ਕੇ ਫਿਰ ਤੁਰਨ ਲੱਗ ਜਾਣੀ ਹੈ ਪਹਿਲੇ ਆਪਰੇਸ਼ਨ ਕਦੋਂ ਕਰਾਇਆ ਸੀ ਇਹਦੇ ਹੋ ਗਿਆ ਜੀ ਮੈਨੂੰ ਲੱਗਦਾ 7ਵੇਂ 8ਵੇਂ ਮਹੀਨੇ 'ਚ ਕਰਵਾਇਆ ਸੀ ਜੀ ਸਾਲ ਤੋਂ ਉੱਪਰ ਹੋ ਗਿਆ ਅੱਛਾ ਸਾਲ ਤੋਂ ਉੱਪਰ ਹੋ ਗਿਆ ਆਪਰੇਸ਼ਨ ਕਰਾਇਆ ਉਹਦਾ ਕੋਈ ਫਰਕ ਨਹੀਂ ਪਿਆ ਨਾ ਜੀ ਫਰਕ ਕੋਈ ਨਹੀਂ ਪਿਆ ਜੀ ਤੇ ਡਾਕਟਰ ਨੂੰ ਤੁਸੀਂ ਪੁੱਛਿਆ ਨਹੀਂ ਕਿ ਪੁੱਛਿਆ ਤਾਂ ਡਾਕਟਰ ਕਦੋਂ ਕਹਿੰਦਾ ਦੁਬਾਰਾ ਦੂਜੀ ਵਾਰ ਆਪਰੇਸ਼ਨ ਕਰ ਦਾਂਗੇ ਫਿਰ ਉਹ ਡਾਕਟਰ ਦਾ ਜਦੋਂ ਇੱਕ ਵਾਰ ਤੁਸੀਂ ਸਿੱਧੇ ਕਰ ਸਕਿਆ ਜੀ ਫਿਰ ਦੂਜੀ ਵਾਰ 'ਚ ਕਿੱਥੇ ਕਰ ਦਿਓ ਡਾਕਟਰ ਸਿੱਧਾ ਜੀ ਹੁਣ ਮੇਲਕੋਟਲੇ ਵੀ ਗੱਲ ਹੋਈ ਤੀ ਡਾਕਟਰ ਕਿੰਨੇ ਪੈਸੇ ਖਰਚ ਚੁੱਕੇ ਹੋ ਇਲਾਜ ਤੇ 50-60 ਹਜ਼ਾਰ ਰੁਪਇਆ ਖਰਚ ਚੁੱਕਾ ਜੀ ਮੈਂ ਤਾਂ ਇੰਨੀ ਜਮ੍ਹਾਂ ਪੂੰਜੀ ਸੀਗੀ ਤੁਸੀਂ ਲਾਤੀ ਹਾਂਜੀ ਇੰਨੇ ਪੈਸੇ ਸੀਗੇ ਸਾਰੇ ਲਾਤੇ ਹਾਂਜੀ ਹਾਂਜੀ ਜਿਹੜੇ ਮਾੜੇ ਮੋਟੇ ਕਰਦੇ ਕਿਉਂ ਦਿਹਾੜੀ ਕਰਦੇ ਜੀ ਕਿੰਨੇ ਰੁਪਏ ਦਿਹਾੜੀ ਮਿਲਦੀ ਹੈ 350 ਰੁਪਏ ਦਿਹਾੜੀ ਹੈ 350 ਰੁਪਏ ਦਿਹਾੜੀ ਮਿਲਦੀ ਔਰ ਘਰ ਦੇ ਕੀ ਕਰਦੇ ਘਰ ਦੇ ਪੋਚਾ ਲਾਉਂਦੇ ਨੇ 3 ਘਰਾਂ ਦਾ ਤੁਸੀਂ ਤਿੰਨੋ ਜੀ ਹੋ ਇੱਕੋ ਪਰਿਵਾਰ ਤੁਸੀਂ ਦਿਵੇਂ ਇਕੱਠੇ ਰਹਿੰਦੇ ਹੋ ਆਪਣੀ ਬੇਟੀ ਦੇ ਨਾਲ ਹਾਂ ਬੇਟੀ ਦੇ ਨਾਲ ਇਕੱਠੇ ਰਹਿੰਦੇ
ਪਿੰਡ ਵਾਲੇ ਮਦਦ ਕਰਦੇ ਨਾਲ? ਪਿੰਡ ਵਾਲੇ ਨਾਲ ਤੱਕ ਕੋਈ ਨਹੀਂ ਕਰੀ ਮਦਦ ਸੀ ਜੀ। ਸਰਪੰਚ ਤੱਕ ਪਹੁੰਚ ਕੀਤੀ? ਸਰਪੰਚ ਤੱਕ ਵੀ ਕਰੀ, ਸਰਪੰਚ ਨਾਲ ਵੀ ਕੀਤੀ। ਚਾਲਾ ਕਹਿੰਦਾ ਵੀ ਜਦੋਂ ਆਪਰੇਸ਼ਨ ਕਰਾਵਾਂਗਾ ਉਦੋਂ ਦੇਖਾਂਗੇ ਕੁਛ ਨਾ ਕੁਛ। ਜੈਸੇ ਕਿਸੇ ਨੇ ਹੱਥ ਪੱਲਾ ਨਹੀਂ ਫੜਿਆ? ਹੱਥ ਪੱਲਾ ਬਸ ਮੇਰਾ ਭਾਈ ਉਹ ਕਰਦਾ ਜਿਹੜਾ ਕੁਛ ਕਰ ਰਿਹਾ ਜੀ ਬਸ ਇਸ ਟਾਈਮ ਤਾਂ। ਕਿਹੜੇ ਡਾਕਟਰ ਤੋਂ ਇਲਾਜ ਚੱਲ ਰਿਹਾ? ਇਹਦਾ ਡਾਕਟਰ ਨਾਲ ਗੁਲਜ਼ਾਰ ਡਾਕਟਰ ਨਾਲ ਗੱਲ ਹੋਈ ਸੀ ਜੀ ਮਲੇਰਕੋਟਲੇ। ਮਲੇਰਕੋਟਲੇ ਤੋਂ ਇਲਾਜ ਕਰਾ ਰਿਹਾ? ਹਾਂ ਉਹਦਾ ਇਲਾਜ ਉੱਥੇ ਕਰਾਉਂਗਾ। ਆਪਰੇਸ਼ਨ ਕਿੱਥੋਂ ਹੋਏਗਾ? ਉੱਥੇ ਆਪਰੇਸ਼ਨ ਹੋਊਗਾ ਜੀ ਦਾ। ਉੱਥੇ ਆਪਰੇਸ਼ਨ ਹੋਏਗਾ। ਕਿੰਨੀ ਰਕਮ ਕਹਿ ਰਹੇ ਡਾਕਟਰਸ? ਕਿੰਨੇ ਪੈਸੇ ਚਾਹੀਦੇ? ਲੱਖ ਰੁਪਏ ਤੋਂ ਉੱਪਰ ਕਹਿ ਰਹੇ ਨੇ ਜੀ ਡਾਕਟਰ। ਲੱਖ ਰੁਪਏ ਤੋਂ ਉੱਪਰ ਪਲਸਤਰ ਬੂਟਾ ਸਮੇਤ? ਹਾਂਜੀ ਹਾਂਜੀ। ਔਰ ਹੁਣ ਤੁਹਾਡੇ ਕੋਲ ਇਲਾਜ ਲਈ ਪੈਸੇ ਨਹੀਂ? ਨਾ ਜੀ ਇਲਾਜ ਲਈ ਪੈਸੇ ਨਹੀਂ। ਔਰ ਤੁਸੀਂ ਦੇਖੋ ਇਹ ਨਿੱਕੀ ਧੀ ਦਾ ਪਿਓ ਉਸ ਦੇ ਨਾਲ ਖੜਾ ਆਪਣੇ ਧੀ ਨੂੰ ਗਲਵਟਕੜੀ ਪਾ ਕੇ ਔਰ ਬੇਨਤੀ ਕਰ ਰਿਹਾ ਤੁਹਾਡੇ ਸਾਹਮਣੇ, ਰਿਕੁਐਸਟ ਕਰੇ ਕਿ ਧੀ ਦੇ ਇਲਾਜ ਲਈ ਜਿੰਨੇ ਵੀ ਪੈਸੇ ਸੀ ਉਹ ਲਗਾ ਚੁੱਕਾ, ਹੁਣ ਤੁਹਾਡੇ ਸਾਰਿਆਂ ਦੀ ਮਦਦ ਦੀ ਲੋੜ ਹੈ। ਰਮਨ ਸਾਡੇ ਨਾਲ ਇਸ ਵਕਤ ਮੌਜੂਦ ਨੇ, ਇਸੇ ਪਿੰਡ ਦੇ ਰਹਿਣ ਵਾਲੇ ਨੇ। ਪਰਿਵਾਰ ਬਾਰੇ ਤੁਹਾਨੂੰ ਕੁਝ ਦੱਸਣਾ ਚਾਹੋਗੇ ਤੁਸੀਂ? ਹਾਂਜੀ, ਬਹੁਤ ਗਰੀਬ ਪਰਿਵਾਰ ਆ ਜੀ, ਦਿਹਾੜੀਦਾਰ ਬੰਦਾ ਮਜ਼ਦੂਰ, ਅਤੇ ਬੱਚੀ ਦੇ ਪੈਰ ਬਚਪਨ ਦੇ ਵਿੰਗੇ ਸੀ। ਜਿੰਨੇ ਇਹਨਾਂ ਨੇ ਪੈਸੇ ਹੈਗੇ ਸੀ ਇਹਨਾਂ ਨੇ ਇਲਾਜ ਕਰਵਾਤਾ ਸਰਕਾਰੀ ਹੋਸਪਿਟਲ 'ਚੋਂ, ਪਰ ਪਲਸਤਰ ਤੋਂ ਬਾਅਦ ਡਾਕਟਰ ਨੇ ਨਾਰੇ ਲਾਏ ਵੀ ਬੂਟ ਪਾ ਲਓ ਠੀਕ ਹੋ ਜਾਣਗੇ, ਪਰ ਜਦੋਂ ਬੂਟ ਵੀ ਕੱਢੇ ਤਾਂ ਫਿਰ ਪਲਸਤਰ ਲਗਾਇਆ, ਪੈਰ ਉਦੋਂ ਦੇ ਵਿੰਗੇ ਹੀ ਨਹੀਂ, ਪੈਰ ਬਿਲਕੁਲ ਠੀਕ ਨਹੀਂ ਹੋਏ। ਅਤੇ ਹੁਣ ਇਹਨਾਂ ਕੋਲ ਇੰਨੇ ਪੈਸੇ ਨਹੀਂ ਹੈਗੇ ਵੀ ਇਲਾਜ ਕਰਵਾ ਸਕਣ ਜੀ। ਇਲਾਜ ਦੇ ਵਾਸਤੇ ਖਰਚਾ 1 ਲੱਖ ਤੋਂ ਉੱਪਰ ਹੈ ਜੀ, ਜੋ ਇਹਨਾਂ ਕੋਲ ਨਹੀਂ ਹੈਗੇ ਪੈਸੇ। ਪਲਸਤਰ ਵਗੈਰਾ ਵੀ ਕਹਿ ਰਹੇ ਕਿ ਕਰਵਾਉਣਾ ਪਏਗਾ ਹਰ ਹਫ਼ਤੇ ਬਾਅਦ, ਤਾਂ ਉਹ ਵੀ ਸਾਰੇ ਇੰਕਲੂਡਿਡ ਹੈ ਇਲਾਜ ਦੇ ਵਿੱਚ? ਲੱਖ ਰੁਪਏ ਦੇ ਵਿੱਚ ਨਹੀਂ, ਉੱਪਰ ਲੱਗ ਸਕਦੇ ਨੇ ਜੀ। ਆਪਰੇਸ਼ਨ ਦਾ 1 ਲੱਖ ਰੁਪਏ ਦੱਸਿਆ ਇਹਨਾਂ ਨੂੰ ਗੱਲਾਂ। ਹਾਂਜੀ ਹਾਂਜੀ, ਉਸਦਾ ਪਲਸਤਰ ਲੱਗਣਗੇ ਅਤੇ ਦਾਖਲ ਵੀ ਰੱਖਣੀ ਪਊਗੀ, ਸਿਕੰਜਾ ਲਾਉਣਾ ਪਊਗਾ 6 ਮਹੀਨੇ ਵਾਸਤੇ ਬੱਚੀ ਦੇ ਜੀ। ਡਾਕਟਰ ਕਿਹਾ ਚੰਡੀਗੜ੍ਹ ਗਏ ਸੀ ਪੀ ਜੀ ਨਾ, ਉੱਥੇ ਗਿਆ ਸੀ ਇਹਨਾਂ ਨੂੰ ਜੀ। ਜੀ, ਤਾਂ ਪਿੰਡ ਵਾਲੇ ਤੋਂ ਸਰਪੰਚ ਸਾਹਿਬ ਨੇ ਕੋਈ ਮਦਦ ਨਹੀਂ ਕੀਤੀ? ਨਹੀਂ, ਪਿੰਡ ਵਾਲੇ ਕੋਈ ਮਦਦ ਨਹੀਂ ਕੀਤੀ। ਪਹਿਲਾਂ ਹੀ ਵੀਡੀਓ ਪਾ ਚੁੱਕੇ ਹਾਂ ਅਸੀਂ, ਬਹੁਤ ਹੱਥ ਪੱਲੇ ਮਾਰ ਚੁੱਕੇ ਪਿੰਡ 'ਚ ਵੀ ਅਤੇ ਬਾਹਰ ਵੀ, ਪਰ ਹਾਲੇ ਤਾਂ ਕੋਈ ਹੈਲਪ ਨਹੀਂ ਕਰੀ ਕਿਸੇ ਨੇ ਜੀ ਕਿਤੇ ਵੀ। ਕੋਈ ਕਾਰਡ ਵਗੈਰਾ ਇਹਨਾਂ ਦਾ ਬਣਿਆ ਹੋਏਗਾ? ਕਾਰਡ ਵਗੈਰਾ ਕਿੱਥੇ ਚੱਲਦੇ ਨੇ, ਉਹ ਤਾਂ ਕਾਗਜ਼ੀ ਕਾਰਵਾਈ ਹੁੰਦੀ ਹੈ, ਕਾਗਜ਼ਾਂ 'ਚ ਰਹਿ ਜਾਂਦੇ ਕਾਰਡ ਦਾ ਜੀ। ਕੋਈ ਕਾਰਡ ਨਹੀਂ ਮਦਦ ਨਹੀਂ ਹੁੰਦੀ ਜੀ? ਆਯੁਸ਼ਮਾਨ ਕਾਰਡ ਬਣਿਆ ਹੋਣਾ? ਨਹੀਂ, ਉਹ ਕਾਰਡ 'ਤੇ ਤਾਂ ਹੌਸਪੀਟਲ ਦੇਖਦੀ ਨਹੀਂ, ਉਹ ਕਾਰਡ ਵਾਲੇ ਤਾਂ ਦੇਖਦੀ ਨਹੀਂ ਕੋਈ, ਤਾਂ ਸਰਕਾਰ ਦੀਆਂ ਗੱਲਾਂ ਨੇ ਬਸ ਹੀ ਕਾਰਡ ਬਣਾਤਾ, ਪਰ ਇਲਾਜ ਵਾਸਤੇ ਕੋਈ ਹੈਲਪ ਨਹੀਂ ਕਰਦਾ ਜੀ। ਕੀ ਲੱਗਦਾ ਤੁਹਾਨੂੰ ਕਿੰਨਾ ਪੈਸਾ ਲੱਗ ਜਾਏਗਾ ਇਸ ਧੀ ਦੇ ਇਲਾਜ 'ਤੇ? 1 ਤੋਂ 1.5 ਲੱਖ ਦੇ ਵਿੱਚ ਖਰਚਾ ਆਜੂਗਾ ਇਹਨਾਂ ਦਾ ਜੀ, ਸਾਰਾ ਮਿਲਾ ਕੇ। ਹਾਂਜੀ ਹਾਂਜੀ। ਔਰ ਇਸ ਪਿਓ ਨੇ ਕਹਿੰਦੇ ਧੀ ਲਈ ਸਭ ਕੁਝ ਦਾਂ 'ਤੇ ਲਗਾਤਾ, ਸਾਰੀ ਜਮ੍ਹਾਂ ਪੂੰਜੀ? ਹਾਂਜੀ ਹਾਂਜੀ, ਇਹਨਾਂ ਨੇ ਪੈਸੇ ਜਿਹਨ ਫੜ ਤੜ ਕੇ ਵੀ ਲਾਤੇ ਜੀ। ਤੈਨੂੰ ਮਜ਼ਦੂਰੀ ਦਿਹਾੜੀ ਕਿਤੇ ਮਿਲ ਜਾਂਦੀ ਹੈ ਕਿਤੇ ਨਹੀਂ, ਤੁਹਾਨੂੰ ਪਤਾ ਪਿੰਡਾਂ 'ਚ ਦਿਹਾੜੀਆਂ ਕਿਹੜੀਆਂ ਨੇ, 350 ਸੌ ਨਾਲ ਕੀ ਹੁੰਦਾ ਜੀ, ਆਪਣਾ ਘਰ ਵੀ ਨਹੀਂ ਚੱਲਦਾ, ਅਤੇ ਬੱਚਾ ਇਲਾਜ ਕਿੱਥੋਂ ਕਰਵਾ ਦੂਗਾ ਬੱਚੇ ਦਾ ਜੀ? ਹਾਂਜੀ, ਤੁਹਾਡਾ ਨਾਂ ਕੀ ਹੈ? ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰ ਕਿਸ ਤਰ੍ਹਾਂ, ਬਹੁਤ ਛੋਟੀ ਉਮਰ ਹੈ ਔਰ ਜਦੋਂ ਮਾਪਿਆਂ ਲਈ ਬੱਚੇ ਬੜੇ ਪਿਆਰੇ ਹੁੰਦੇ ਨੇ, ਬੱਚਿਆਂ ਨੂੰ ਥੋੜ੍ਹੀ ਵੀ ਤਕਲੀਫ ਹੋਏ ਤਾਂ ਮਾਪੇ ਬਹੁਤ ਪਰੇਸ਼ਾਨ ਹੋ ਜਾਂਦੇ, ਔਰ ਜਦੋਂ ਕੁੜੀ ਦੀ ਗੱਲ ਆਉਂਦੀ ਹੈ, ਜਦੋਂ ਧੀ ਦੀ ਗੱਲ ਆਉਂਦੀ ਹੈ ਤਾਂ ਪਰੇਸ਼ਾਨੀ ਦੁੱਗਣੀ ਹੋ ਜਾਂਦੀ ਹੈ। ਅਤੇ ਤੁਸੀਂ ਧੀ ਲਈ ਦੇਖੋ ਇਹ ਪਿਓ ਆਪਣੇ ਹੱਥ 'ਚ ਇਸ ਨੂੰ ਫੜ ਕੇ, ਤੁਸੀਂ ਮੈਨੂੰ ਦਿਖਾਓਗੇ ਰਿਕਾਰਡ ਕੀ ਕਹਿੰਦਾ ਡਾਕਟਰਸ ਦਾ, ਇਹ ਕੀ ਲਿਖ ਰਿਹਾ? ਪਰਚਿਆਂ ਵੀ ਤੁਹਾਨੂੰ ਦਿਖਾਵਾਂਗੇ ਕਿੱਥੋਂ ਕਿੱਥੋਂ ਇਲਾਜ ਚੱਲ ਰਿਹਾ ਔਰ ਡਾਕਟਰਸ ਕੀ ਕਹਿ ਰਹੇ ਹੈ। ਤਾਂ ਇਹ ਕਦੋਂ ਤੋਂ ਇਲਾਜ ਕਰਵਾ ਰਹੇ ਹੋ, ਇਹਦਾ ਕਿੰਨਾ ਟਾਈਮ ਹੋ ਗਿਆ? 1.5 ਸਾਲ ਤੋਂ ਕਰਵਾਤੇ ਇਲਾਜ ਜੀ। ਪਹਿਲਾਂ ਜੀ 6 ਮਹੀਨੇ ਸੀ ਤਾਂ ਪਲਸਤਰ ਸ਼ੁਰੂ ਕਰਤੇ, ਅਤੇ 6 ਮਹੀਨਾ ਸੀ ਜੀ ਉਹਨੂੰ ਪਲਸਤਰ ਤੋਂ ਬਾਅਦ, ਕਹਿੰਦੇ ਆਪਰੇਸ਼ਨ ਹੋਊਗਾ 1.5 ਸਾਲ ਬਾਅਦ, ਆਪਰੇਸ਼ਨ ਵੀ ਕਰਵਾਤਾ, ਆਪਰੇਸ਼ਨ ਨਾਲ ਫਿਰ ਨਹੀਂ ਸੈੱਟ ਆਏ ਜੀ। ਹੁਣ 3 ਸਾਲ ਦੀ ਹੋ ਗਈ ਜੀ, ਹੁਣ ਡਾਕਟਰ ਨਾਲ ਗੱਲ ਕਰੀ, ਡਾਕਟਰ ਕਹਿੰਦਾ ਵੀ ਖਰਚਾ ਇੰਨਾ ਆਜੂਗਾ ਵੀ ਫਿਰ ਦੇਖਦਾ, ਬਾਕੀ ਦਾ ਸੈੱਟ ਹੋ ਜਾਣਗੇ ਪੈਰ ਜਿਵੇਂ ਸਿੱਧੇ ਹੋ ਜਾਣਗੇ। ਭਾਵੁਕ ਹੁੰਦੇ ਹੋ ਕਈ ਵਾਰ ਧੀ ਨੂੰ ਵੇਖ ਕੇ? ਸਾਰਾ ਕੁਛ ਕਰਦੇ ਫਿਰ ਦੇਖਦੇ, ਦੇਖਣਾ ਪੈਂਦਾ ਜੀ ਧੀ ਕਿੰਨੀ। ਇਹ ਤੁਹਾਡਾ ਘਰ ਹੈ? ਹਾਂਜੀ ਹਾਂਜੀ, ਇੱਕੇ ਕਮਰਾ ਬਸ। ਇੱਕੋ ਹੀ ਕਮਰਾ? ਕਿਹੜਾ ਕਮਰਾ ਤੁਹਾਡਾ? ਆਹੀ ਕਮਰਾ ਜੀ ਬਸ, ਹਮਨੇ ਲੈ ਲਿਆ ਇੱਧਰ ਆਈ। ਇੱਥੇ ਹੀ ਰਹਿੰਦੇ ਹੋ ਤਿੰਨੋਂ ਜਣੇ ਇੱਕੋ ਕਮਰੇ 'ਚ? ਹਾਂਜੀ ਹਾਂਜੀ। ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ? ਉਰੇ ਹੋ ਗਿਆ ਜੀ 3 ਸਾਲ ਹੋ ਗਏ। 3 ਸਾਲ ਤੋਂ ਉੱਥੇ ਰਹਿੰਦੇ ਹੋ? ਆਪਣਾ ਮਕਾਨ ਹੈ ਕਿਰਾਏ 'ਤੇ? ਨਾ, ਆਪਦਾ ਮਕਾਨ। ਆਪਦਾ ਮਕਾਨ? ਮੈਂ ਸੁਣਿਆ ਤੁਹਾਡੇ ਮਦਰ ਦੀ ਵੀ ਕੈਂਸਰ ਕਰਕੇ ਡੈਥ ਹੋਈ ਸੀ? ਹਾਂ ਜੀ, ਮਦਰ ਦੀ ਕੈਂਸਰ। ਡਾਕਟਰਸ ਨੇ ਕੁਝ ਦੱਸਿਆ ਕਿ ਇਹ ਬਿਮਾਰੀ ਜਿੱਦਾਂ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਹੈ? ਕਿਹੜੀ ਦੀ ਜੀ? ਕੈਂਸਰ ਦਾ ਜੀ। ਕੈਂਸਰ ਵੀ ਹੋਇਆ, ਫਿਰ ਇਹ ਬੱਚੇ ਨੂੰ ਵੀ ਪ੍ਰੋਬਲਮ ਹੋਈ, ਕੁਝ ਡਾਕਟਰ ਨੇ ਦੱਸਿਆ ਇਹਦੇ ਬਾਰੇ? ਨਾ ਜੀ ਨਾ, ਇਹਨੂੰ ਕੀ ਕਿਉਂ ਹੋਇਆ ਬੱਚੇ ਨੂੰ? ਇਹਦਾ ਕਹਿੰਦੇ ਨੇ, ਬਾਕੀ ਤਾਂ ਸੁਣਦੇ ਆ ਜੀ, ਕਿਤੇ ਗ੍ਰਹਿਣ ਦੇ ਵਿੱਚ ਹੋਇਆ ਜੀ, ਤਾਂ ਜਿਹੜਾ ਗ੍ਰਹਿਣ ਲੱਗਦਾ ਨਾ ਉਹਦੇ ਵਿੱਚ ਕਹਿੰਦੇ ਨੇ ਵੀ ਹੋਇਆ ਗ੍ਰਹਿਣ ਦੇ ਵਿੱਚ ਹੋਇਆ। ਹਾਂਜੀ ਹਾਂਜੀ, ਅਣਗਹਿਲੀ ਹੋ ਗਈ ਸੀ ਉਸ ਟਾਈਮ ਤਾਂ ਕਰਕੇ। ਹਾਂਜੀ, ਅਜੇ ਧੀ ਬਹੁਤ ਛੋਟੀ ਹੈ, ਵੱਡੇ ਹੋਣਾ ਹੈ, ਵੱਡੇ ਸੁਪਨੇ ਹੋਣਗੇ। ਹਾਂਜੀ ਹਾਂਜੀ, ਸੁਪਨੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਬਸ ਮੇਰੀ ਵਾਹੀ ਬੈਂਕ 'ਤੇ, ਬਸ ਮੇਰੀ ਜਿੰਨੀ ਵੀ ਹੈਲਪ ਹੋ ਸਕਦੀ ਉਨੀ ਕਰ ਦਿਓ, ਮੇਰੇ ਬੱਚੇ ਦੇ ਪੈਰ ਸਿੱਧੇ ਹੋ ਜਾਣਗੇ ਜੀ। ਤਾਂ ਜੇਕਰ ਕਿਸੇ ਨੇ ਮਦਦ ਕਰਨੀ ਹੋਈ ਤਾਂ ਕਿਸ ਤਰ੍ਹਾਂ ਕਰ ਸਕਦੇ? ਮਦਦ ਅਸੀਂ ਨੰਬਰ ਦੇ ਦਿੰਦੇ ਜੀ ਆਪਣਾ, ਸਾਨੂੰ ਕਨੈਕਟ ਕਰ ਸਕਦੇ ਨੇ ਜੀ। ਮੇਰਾ ਨੰਬਰ 99888 53 948। ਦੁਬਾਰਾ ਰਿਪੀਟ ਕਰ,
और तुहानू पता ही है पिंडां दे विच दिहाड़ी दा की हाल है, और उसके नाल ही दी माए बस बच्ची दी माए घर घर जाके पोचे मारदी है, सफाई दा काम करदी है, और गुजारा ही बहुत औखा हुंदा है। जिन्ने भी पैसे सीगे, जिन्ने बचाए हुए सी, जिन्नी जमा पूंजी सी, सारी इस धी दे इलाज ते खर्च कर चुके ने, और हुण उम्मीद थोड़े तो है कि तुसी अगे आओगे, कोई ना कोई जरूर अगे आएगा और इस धी के इलाज लिए इन्हों की मदद करेगा। सो कैमरा परसन अमित के नाल, सहयोगी राजीव के नाल, जसनूर तवन, डेली पोस्ट पंजाबी।